कि सानू साडे महल सारे दसदे पे कि इत्थे दो तीन दिन पहले ही कंध हुई सी ते जिहड़ी थले स्लैब पाई है लास्ट वाली इत्थे बहुत घटिया मटीरियल शायद ठेकेदार वल्लों वरत्या गया। साडे एम सी साहब ते साडे जगवीर सिंह बराड़ जिहड़े एक्स एम एल ए उहनां नूं असीं दरखास्त करदे हां कि जिहड़ा इत्थे मटीरियल लगदा पिया इह वधिया किस्म दा लवाया जाए क्योंकि इत्थे बच्चे भी आ छोटे छोटे खेडदे आ होर भी इदां दी इत्थे इदां दा मटीरियल लग गया तो कल कोई जानी या माली नुकसान भी है बहुत वड्डी हालत ही हो सकता। ਮਜ਼ਦੂਰ ਇੱਧਰ ਕੰਮ ਕਰਦੇ ਸੀਗੇ ਉਹ ਅਚਾਨਕ ਜਦੋਂ ਲੈਂਟਰ ਖੋਲਣ ਲੱਗੇ ਗਾਡਰ ਉਹਨੇ ਕੱਢਿਆ ਤੇ ਅਚਾਨਕ ਹੀ ਥੱਲੇ ਰਹਿ ਗਿਆ ਅਚਾਨਕ ਉਹ ਬਚ ਗਿਆ ਦੋ ਜਣੇ ਨੱਠ ਕੇ ਬਾਹਰ ਆ ਗਏ ਕਹਿੰਦੇ ਪੂਰੀ ਦੀ ਪੂਰੀ ਡੇ ਪਈ ਪੂਰੀ ਬਣੀ ਸੀ ਸਾਰੀ ਇਹ ਡਿੱਗੀ ਪੂਰੀ ਪੂਰੀ ਡੇ ਪਈ ਹਾਂਜੀ ਜਿਹੜਾ ਕੋਡਾ ਬਣਿਆ ਸੀਗਾ ਬਣਾਇਆ ਸੀਗਾ ਇਹਨਾਂ ਨੇ ਫਿਰ ਉਹ ਵੀ ਡਿੱਗ ਪਿਆ। ਮੈਂ ਖੁਦ ਵੀ ਮੌਕਾ ਦੇਖਿਆ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਇਹਦੇ ਵਿੱਚ ਜੇ ਠੇਕੇਦਾਰ ਦੀ ਅਣਗਹਿਲੀ ਆ ਜਾਂ ਕਿਸੇ ਅਫਸਰ ਦੀ ਅਣਗਹਿਲੀ ਉਹਦੀ ਇਨਕੁਆਇਰੀ ਬੈਠੇਗੀ ਨਾ ਹੋਵੇ ਉਹਦੇ ਕਰਕੇ ਆਪਾਂ ਜਾਂਚ ਬਿਠਾ ਰਹੇ ਹਾਂ ਕਿ ਹਾਂ ਵੀ ਦੁਬਾਰਾ ਇੱਦਾਂ ਦੀ ਜੇ ਇੱਦਾਂ ਦਾ ਕੰਮ ਚੱਲਦਾ ਰਿਹਾ ਫਿਰ ਤਾਂ ਇੱਕ ਪਤਾ ਨਹੀਂ ਕਿ ਸਾਲ ਚੱਲੇ ਜਾਂ 5 ਸਾਲ ਚੱਲੇ ਪਤਾ ਨਹੀਂ ਨਾ ਠੇਕੇ ਬਾਰੇ ਮੈਂ ਨਹੀਂ ਮੈਨੂੰ ਅਬਾਊਟ 30 ਲੈਕਸ ਹੈਗਾ ਅਬਾਊਟ 30 ਲੈਕਸ ਹੈਗਾ ਠੇਕੇਦਾਰ ਕੌਣ ਸਰ ਠੇਕੇਦਾਰ ਜੀ ਪ੍ਰਦੀਪ ਕੁਮਾਰ ਕਿਹੜੀ ਅਣਗਹਿਲੀ ਹੋ ਸਕਦੀ ਹੈ ਅਣਗਹਿਲੀ ਤੁਸੀਂ ਮੈਨੂੰ ਹੁਣ ਦੱਸਿਆ ਦੇਖੋ ਅਣਗਹਿਲੀ ਲਈ ਤਾਂ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ ਜੇ ਮੈਨੂੰ ਹੁਣ ਪਤਾ ਲੱਗਾ ਅਸੀਂ ਤੁਹਾਨੂੰ ਕਹਿ ਇਹਦੀ ਪੂਰੀ ਜਾਂਚ ਕਰਦੇ ਹਾਂ ਠੇਕੇਦਾਰ ਨੂੰ ਇਹਦੀ ਪੈਨਲਟੀ ਵੀ ਪਾਵਾਂਗੇ ਠੇਕੇਦਾਰ ਨੂੰ ਸਾਡੇ ਕੋਲ ਉੱਥੇ ਕੰਮ ਵੀ ਵਧੀਆ ਕਰਾਵਾਂਗੇ ਇਹਦਾ ਠੇਕੇਦਾਰ ਦੀ ਹੈ ਜਾਂ ਕਿਸੇ ਦੀ ਵੀ ਅਣਗਹਿਲੀ ਹੈ ਇਹਦੇ ਈਓ ਸਾਹਿਬ ਨੂੰ ਕਹਾਂਗੇ ਇਹਦੀ ਜਾਂਚ ਕਰਾਉਣ ਜਾਂਚ ਕਰਾ ਕੇ ਜਿਹੜਾ ਬੰਦਾ ਵੀ ਦੋਸ਼ੀ ਹੋਇਆ ਚਾਹੇ ਉਹ ਠੇਕੇਦਾਰ ਹੈ ਚਾਹੇ ਉਹ ਲੇਬਰ ਕਲਾਸ ਹੈ ਚਾਹੇ ਕੋਈ ਵੀ ਹੈ ਜਿਹੜਾ ਬੰਦਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਲੋਕਾਂ ਦਾ ਕਹਿਣਾ ਕਿ ਜਿਹੜਾ ਮਟੀਰੀਅਲ ਹੈ ਉੱਥੇ ਬਹੁਤ ਘਟੀਆ ਵਰਤ ਹੋ ਰਿਹਾ ਮਟੀਰੀਅਲ ਦਾ ਮੈਂ ਤੁਹਾਨੂੰ ਅੱਗੇ ਦੱਸਦਾ ਜੀ ਮਟੀਰੀਅਲ ਦਾ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਮਟੀਰੀਅਲ ਲਈ ਚੈਕਿੰਗ ਲਈ ਹੀ ਅਸੀਂ ਸੁਪਰਵਾਈਜ਼ਰ ਜਿਹੜੇ ਹੈਗੇ ਆ ਉਹ ਨਿਯੁਕਤ ਕਰਾਂਗੇ ਚਾਹੇ ਉਹ ਜਿਸ ਤਰ੍ਹਾਂ ਮਰਜ਼ੀ ਕਰਕੇ ਲਾਈਏ ਨਿਯੁਕਤੀ ਉਹਨਾਂ ਦੀ ਕਰੀਏ ਸੁਪਰਵਾਈਜ਼ਰ ਜਿਹੜਾ ਉਹ ਚੈੱਕ ਕਰਿਆ ਕਰੇਗਾ ਹਰੇਕ ਮਟੀਰੀਅਲ ਹਰੇਕ ਕੰਮ ਜਿਹੜਾ ਸ਼ਹਿਰ ਦਾ ਹੈਗਾ ਉਹ ਸੁਪਰਵਾਈਜ਼ਰ ਚੈੱਕ ਕਰਿਆ ਕਰੇਗਾ ਔਰ ਸੁਪਰਵਾਈਜ਼ਰ ਸਾਨੂੰ ਰਿਪੋਰਟ ਦਿਆ ਕਰੇਗਾ ਉਹਦੀ ਰਿਪੋਰਟ ਦੇ ਆਧਾਰ 'ਤੇ ਅੱਗੇ ਕੰਮ ਚੱਲੇਗਾ। स्वागत है तुहाडा एकता लहर न्यूज़ दे विच तुसीं देख रहे हो एकता लहर न्यूज़ आरिया स्कूल दी ग्राउंड दे विच जिहड़ा कि स्टेडियम बन रहा वा उहदे विच किन्ना कु घटिया मटीरियल जिहड़ा ठेकेदार वल्लों वरत्या जा रहा धन दिखाण जा रहे हैं उपरों एक लगातार जिहड़ी कंध कीती गई सी इत्थों मैं उंगलां दिखा दिया तुहानूं इत्थों जिहड़ी कंध कीती गई सी ਉੱਥੋਂ ਤੱਕ ਜਿਹੜੀ ਕੰਧ ਕੀਤੀ ਗਈ ਸੀ ਉਹ ਦੂਜੇ ਦਿਨ ਹੀ ਡਿੱਗ ਪਈ ਉਹਨੂੰ ਜਿਹੜੀ ਕਿ ਇੰਨੀ ਜਲਦੀ ਖੋਲ੍ਹ ਦਿੱਤਾ ਗਿਆ ਜਾਂ ਘੱਟ ਮਟੀਰੀਅਲ ਜਾਂ ਵਧ ਘਟੀਆ ਮਟੀਰੀਅਲ ਲਾਇਆ ਗਿਆ ਉਹ ਕੰਧ ਦੂਜੇ ਦਿਨ ਹੀ ਡਿੱਗ ਪਈ ਆ ਇਹ ਤਾਂ ਸ਼ੁਕਰ ਆ ਕਿ ਥੱਲੇ ਕੋਈ ਬੱਚਾ ਜਾਂ ਕੋਈ ਨਿਆਣਾ ਜਾਂ ਕੋਈ ਸਿਆਣਾ ਨਹੀਂ ਸੀ ਜਿਹਦੇ ਉੱਤੇ ਕੰਧ ਡਿੱਗ ਪੈਂਦੀ ਇਹ ਕਮੀ ਕਿਹਦੀ ਆ ਕਮਜ਼ੋਰੀ ਕਿਹਦੀ ਆ ਠੇਕੇਦਾਰ ਦੀ ਆ ਕਿਹਦੀ ਕਮੀ ਆ ਇਹ ਤਾਂ ਇੱਕ ਸਵਾਲ ਬਣਦਾ ਆ
सवाल ये भी आ कि जे इन्ने घटिया मटीरियल इत्थे वरतदे रहणगे ते आउण वाले टाइम दे विच होर भी ज़्यादा नुकसान हो सकता वा। कुछ चश्मदीद गवाह साडे नाल हैगे आ जिन्हां ने ये कंध डिगदी देखी आ, उन्हां नाल गलबात करावांगे। आओ ध्यान लै चलदे आ उन्हां दे कोल। सरदार जगबीर सिंह जी ने एक वधिया उपराला कीता सी और गोपी जी जिहड़े कि इत्थों इलैक्शन जीते सी उन्होंने वधिया उपराला कीता सी कि जिहड़ी आरिया स्कूल दी ग्राउंड आ इहनूं कि इक स्टेडियम दा रूप दे दित्ता जावे। पर स्टेडियम दे विच इन्ना क घटिया मटीरियल जहाँ कह रहे हो जहाँ ठेकेदार की अणगहली कह रहे हो जी कंध दूजे दिन ही इतने एक की हुई डिग पैंदी है। हाँ जी भाई नमस्कार। सर नमस्कार जी, की नाम जी? मेरा नाम विजय कलेर जी। कलेर साहब की गलबात की हुई है, कंध कि डिग कदा पी? ये सानू साडे महल्ले सारे दसदे पे कि इतने दो तीन दिन पहले ही कंध हुई सी, तो जी थले स्लैब पाई है लास्ट वाली, इतने बहुत घटिया मटीरियल शायद ठेकेदार वालों वरत्या गया। तो असी साढ़े एम सी साहब तो साढ़े जगबीर सिंह बराड़ जिहड़े एक्स एम एल ए उन्होंने असी दरखास्त करते हैं कि जिहड़ा इत्थे मटीरियल लगता पिया ये वधिया किस्म का लवाया जाए, क्योंकि इत्थे बच्चे भी आ छोटे छोटे खेडते हैं होर भी इदा इत्थे इदा का मटीरियल लग गया तो कल कोई जानी या माली नुकसान भी बहुत वड्डी हालती हो सकता। इन्होंने कहना कि जानी माली नुकसान हो सकता है। होर भैजी मेरे नाल वीर नाल मौजूद ने, गलबात करांगा पुछण की कोशिश करांगे कि कारण कारण की बनिया की है। हाँ जी, ना की रेशम लाल जी की गलबात हुई जी? गलबात मैं तो कम से गया शाम को आया तो मैस्त्री लगे ही, फिर दोबारा आके देखा टट्टा होया मटीरियल माड़ा करके होया कम, मटीरियल माड़ा करके लगता दिन। हाँ जी, होर मौजूद ने की ना जी भैन जी? निर्मला देवी। ਲੈਂਟਰ ਖੋਲਣ ਲੱਗੇ ਗਾਡਰ ਉਹਨੇ ਕੱਢਿਆ ਤੇ ਅਚਾਨਕ ਹੀ ਥੱਲੇ ਰਹਿ ਗਿਆ, ਅਚਾਨਕ ਉਹ ਬਚ ਗਿਆ, ਦੋ ਜਣੇ ਨੱਠ ਕੇ ਬਾਹਰ ਆ ਗਏ, ਬਾਹਰ ਭੱਜ ਕੇ ਆ ਗਏ, ਉਹਨਾਂ ਨੂੰ ਪਟੇੜਾ ਜਿਹੜੀ ਮੇਰੇ ਸਾਹਮਣੇ ਕਹਿੰਦੇ ਪੂਰੀ ਦੀ ਪੂਰੀ ਡੇ ਪਈ, ਪੂਰੀ ਬਣੀ ਸੀ ਸਾਰੀ ਹੀ ਡਿੱਗੀ, ਪੂਰੀ ਪੂਰੀ ਡੇ ਪਈ। ਹਾਂਜੀ, ਜਿਹੜਾ ਕੋਡਾ ਬਣਿਆ ਸੀਗਾ ਬਣਾਇਆ ਸੀਗਾ ਇਹਨਾਂ ਨੇ ਫਿਰ ਉਹ ਵੀ ਡਿੱਗ ਪਿਆ। ਜਿਹੜੀ ਇਹ ਲੇਬਰ ਇੱਥੇ ਕੰਮ ਕਰਦੀ ਉਹ ਦੌੜ ਕੇ ਬਚੀ ਹੈ? ਹਾਂਜੀ, ਦੌੜ ਕੇ ਬਚੀ ਹੈ, ਹਾਂਜੀ ਦੌੜ ਕੇ ਬਚੀ ਹੈ। ਉਹਨਾਂ ਨੂੰ ਪਤਾ ਵੀ ਇਹ ਡਿੱਗ ਜਾਊਗਾ, ਉਹ ਤਾਂ ਆਪਣੇ ਥੱਲੇ ਲੈਟਰ ਖੋਲਦੇ ਸੀ ਗਾਡਰ ਕੱਢਦੇ ਸੀਗੇ, ਜਦ ਉਹਨੇ ਅਜੇ ਨਿਕਲਿਆ ਨਹੀਂ, ਜਦੋਂ ਉਹਨੇ ਦੇਖਿਆ ਤਾਂ ਉਦੋਂ ਤਾਂ ਥੱਲੇ ਆ ਕੇ ਨੱਠ ਕੇ ਬਾਹਰ ਆ ਗਏ। ਹਾਂਜੀ ਭੈਣ ਜੀ ਦਾ ਕਹਿਣਾ ਕਿ ਉਹਨਾਂ ਨੇ ਵੀ ਜਿਹੜੇ ਇੱਥੇ ਲੇਬਰ ਵੀ ਕੰਮ ਕਰਦੇ ਸੀ ਉਹਨਾਂ ਨੇ ਵੀ ਆਪਣੀ ਦੌੜ ਕੇ ਜਾਨ ਬਚਾਈ ਆ, ਨਹੀਂ ਤਾਂ ਕੱਦ ਉਹਨਾਂ ਦੇ ਉੱਤੇ ਡਿੱਗ ਕੇ ਵੱਡਾ ਹਾਦਸਾ ਹੋ ਸਕਦਾ ਸੀ। ਕੰਧ ਜਿਹੜੀ ਡਿੱਗੀ ਆ ਉਹਦੇ ਨਾਲ ਸਾਡੇ ਚਸ਼ਮਦੀਦ ਹੋਰ ਨਾਲ ਮੌਜੂਦ ਨੇ, ਕੀ ਨਾਂ ਜੀ ਭਾਈ? ਮੇਰਾ ਨਾਮ ਰਾਮਪਾਲ ਹੈ ਜੀ। ਰਾਮਪਾਲ ਜੀ, ਤੁਸੀਂ ਇੱਥੇ ਸੀ ਜਦੋਂ ਇਹ ਕਾਂਡ ਹੋਇਆ? ਜੀ ਹਾਂਜੀ, ਮੈਂ ਇੱਥੇ ਦੇਖਾਂ ਬਿਲਕੁਲ। ਕੀ ਗੱਲ ਹੋਈ? ਮੈਂ ਉੱਥੇ ਖੜਾ ਸੀਗਾ ਤੇ ਬਸ ਮੁੰਡੇ ਨੇ ਲੈਂਟਰ ਖੋਲਣ ਲੱਗਾ ਸੀਗਾ ਤੇ ਸਾਰੇ ਹੀ ਡਿੱਗ ਪਿਆ, ਸਾਰੇ ਟੋਟਲੀ ਡਿੱਗ ਪਿਆ। ਤੁਸੀਂ ਲੱਗੇ ਖੜੇ ਸੀ? ਹਾਂਜੀ, ਮੈਂ ਲੱਗੇ ਖੜਾ ਸੀਗਾ। ਇਹ ਕਿੱਦਾਂ ਦੌੜ ਕੇ ਪਚੇ? ਹਾਂਜੀ ਨਹੀਂ, ਮੈਂ ਸਾਹਮਣੇ ਖੜਾ ਸੀਗਾ ਬਿਲਕੁਲ ਤੇ ਉਹ ਮੁੰਡਾ ਖੋਲਦਾ ਪਿਆ ਸੀਗਾ ਤੇ ਤੈਨੂੰ ਡਿੱਗ ਪਿਆ, ਫਿਰ ਮੈਂ ਉਹਨੂੰ ਪੁੱਛਿਆ ਵੀ ਭਾਈ ਸੱਟ ਤਾਂ ਨਹੀਂ ਲੱਗੀ? ਕਹਿੰਦਾ ਨਹੀਂ, ਬਚਾ ਹੋ ਗਿਆ। ਨਹੀਂ ਸਰ, ਇਸ ਕਰਕੇ ਉਹਨਾਂ ਨੇ ਫੋਨ ਫਾਨ ਕੀਤੇ ਠੇਕੇਦਾਰ ਨੂੰ, ਫਿਰ ਠੇਕੇਦਾਰ ਆਇਆ ਦੇਖ ਕੇ ਗਿਆ। ਕੀ ਕਾਰਨ ਹੋ ਸਕਦਾ ਵੀ ਇੰਨੀ? ਕਾਰਨ ਪਤਾ ਨਹੀਂ, ਹੁਣ ਮਟੀਰੀਅਲ ਮਾੜਾ ਹੋਊਗਾ। ਮਟੀਰੀਅਲ ਮਾੜਾ ਹੋਊਗਾ, ਮਟੀਰੀਅਲ ਮਾੜਾ ਹੋਊਗਾ, ਇੰਨਾ ਹਿੱਸਾ ਹੱਲੇ ਖੜਾ, ਬਾਕੀ ਦਾ ਸਾਰੇ ਦਾ ਸਾਰਾ ਜਿਹੜਾ ਮਟੀਰੀਅਲ ਜਿਹੜੀ ਆ ਉੱਥੇ ਤੱਕ ਜਿੱਥੇ ਤੱਕ ਮੇਰੀ ਉਂਗਲ ਜਾਂਦੀ ਆ ਇਹ ਸਾਰੀ ਦੁਆਰ ਗਿਰ ਜਾਂਦੀ ਆ। ਫਿਰ ਪ੍ਰੀਤ ਗੋਪੀ ਜੀ, ਇਹ ਸਟੇਡੀਅਮ ਦੇ ਵਿੱਚ ਜਿਨ੍ਹਾਂ ਦੀ ਮਿਹਨਤ ਆ ਇਹ ਸਟੇਡੀਅਮ ਤਿਆਰ ਹੋ ਰਿਹਾ ਵਾ, ਇੱਕ ਦੱਸ ਦਈਏ ਕਿ ਅਸੀਂ ਖਬਰ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਇੱਕ ਕੰਧ ਆ ਨਾਲ ਨਾਲ ਲੈਂਟਰ ਥੋੜ੍ਹਾ ਜਿਹਾ ਉਹ ਸਾਰੇ ਦਾ ਸਾਰਾ ਕੰਧ ਡਿੱਗ ਜਾਂਦੀ ਆ। ਗੁਰਪ੍ਰੀਤ ਗੋਪੀ ਜੀ ਕੌਂਸਲਰ ਸਾਡੇ ਨਾਲ ਮੌਜੂਦ ਨੇ, ਉਹਨਾਂ ਪਾਸੋਂ ਜਾਣਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਾਹਿਬ। ਸਰ ਤੁਹਾਡੀ ਜਾਣਕਾਰੀ ਜੇ ਕੋਈ ਲਿਆ ਰਹੀ ਹੈ ਕਿ ਇੱਥੇ ਇੱਕ ਕੰਧ ਆ ਜਿਹੜੀ ਕਿ ਕੱਲ੍ਹ ਹੀ ਬਣਾਈ ਗਈ ਸੀ ਜਾਂ ਦੋ ਦਿਨ ਪਹਿਲੇ ਹੋ ਸਕਦਾ ਬਣਾਈ ਗਈ ਹੋਵੇ, ਉਹ ਠੇਕੇਦਾਰ ਦੀ ਕਮਜ਼ੋਰੀ ਕਹਿੰਦੀ ਹੈ ਜਾਂ ਕਿੱਦਾਂ? ਉਹ ਇੱਕ ਦੋ ਦਿਨਾਂ ਦੇ ਵਿੱਚ ਹੀ ਡਿੱਗ ਪੈਂਦੀ ਆ। ਢਿੰਗਰਾ ਸਾਹਿਬ, ਅਸੀਂ ਮੈਂ ਖੁਦ ਵੀ ਮੌਕਾ ਦੇਖਿਆ, ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਇਹਦੇ ਵਿੱਚ ਜੇ ਠੇਕੇਦਾਰ ਦੀ ਅਣਗਹਿਲੀ ਆ ਜਾਂ ਕਿਸੇ ਅਫਸਰ ਦੀ ਅਣਗਹਿਲੀ, ਉਹਦੀ ਇਨਕੁਆਇਰੀ ਬੈਠੇਗੀ। ਪਿੱਛੋਂ ਕੰਧ ਵੀ ਟੁੱਟ ਗਈ ਆ ਅਤੇ ਲੈਂਟਰ ਵੀ ਪਿਛਲੀ ਜਿਹੜੀ ਸਾਈਡ ਆ ਉਹ ਵੀ ਡਿੱਗ ਚੁੱਕਾ ਆ, ਮੈਂ ਖੁਦ ਦੇਖਿਆ ਆ। ਸੋ ਜੋ ਵੀ ਇਹਦੇ ਵਿੱਚ ਕਸੂਰਵਾਰ ਹੋਊਗਾ ਉਹਨੂੰ ਸਾਹਮਣੇ ਲਿਆ ਜਾਊਗਾ। ਅਸੀਂ ਆਪਣੇ ਹਲਕਾ ਇੰਚਾਰਜ ਸਰਦਾਰ ਜਗਵੀਰ ਸਿੰਘ ਬਰਾੜ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਆ ਕਿ ਇਹਦੀ ਇਨਕੁਆਇਰੀ ਬਿਠਾਓ, ਕਿਉਂਕਿ ਸਾਡਾ ਇੱਕ ਸੁਪਨਾ ਇਹ ਸਟੇਡੀਅਮ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਸਰ ਰੋਕਣਾ ਚਾਹਾਂਗੇ, ਸੁਪਨਾ ਬੜੀ ਦੇਰ ਦਾ ਸੀ, ਤੁਸੀਂ ਹਾਲੇ ਮੇਰੇ ਖਿਆਲ ਉਦੋਂ ਕੌਂਸਲਰ ਵੀ ਨਹੀਂ ਬਣੇ ਸੀ, ਤੁਹਾਡਾ ਇੱਕ ਸੁਪਨਾ ਸੀ, ਇੱਕ ਮੰਗ ਰੱਖੀ ਸੀ ਤੁਸੀਂ ਸਰਦਾਰ ਜਗਵੀਰ ਸਿੰਘ ਬਰਾੜ ਜੀ ਦੇ ਕੋਲੋਂ, ਉਹਨਾਂ ਨੇ ਇਹ ਤੁਹਾਡੀ ਮੰਗ ਪੂਰੀ ਕੀਤੀ। ਉਹ ਮੰਗ ਦੇ ਵਿੱਚ ਹੁਣ ਜਾਂ ਠੇਕੇਦਾਰ ਦੀ ਕਮੀ ਦੇਖ ਲਓ, ਮੈਂ ਮਟੀਰੀਅਲ ਤਾਂ ਦਿਖਾ ਦਿਆਂ ਸਾਹਮਣੇ, ਮਟੀਰੀਅਲ ਵੀ ਪਿਆ, ਮਟੀਰੀਅਲ ਵੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਕਿਹਦੀ ਅਣਗਹਿਲੀ ਦੇਖੋਗੇ? ਦੇਖੋ ਇਨਕੁਆਇਰੀ ਬੈਠੇਗੀ ਜੀ, ਦੇਖੋ ਅਣਗਹਿਲੀ ਤਾਂ ਜੋ ਠੇਕੇਦਾਰ ਦੀ ਲੱਗ ਰਹੀ ਆ, ਬਾਕੀ ਜੋ ਅਸੀਂ ਈਓ ਸਾਹਿਬ ਨਾਲ ਗੱਲ ਕਰਾਂਗੇ
के मौके के उत्ते जाके मौका देखा एक बारी कि जिदी इनकुआरी बैठे कि जिदी जिहड़ा गलत जिन्हें किया सज़ा मिले इनू दोबारा तरीके सही तरीके बनाया जाए जिन्या भी टाइल्स आ जो ए टू जेड दोबारा एक बार शुरू तो सारी जाँच होगी। तो सैकेंड ये आ कि लोगों समर्पित आ ਇਹਦਾ ਕੰਮ ਵਧੀਆ ਤਰੀਕੇ ਨਾਲ ਹੋਊਗਾ ਜਿੱਥੋਂ ਵੀ ਕਮੀ ਦਿਸੇਗੀ ਉਹਨੂੰ ਆਪਾਂ ਦੁਬਾਰਾ ਤੋਂ ਕਰਵਾਇਆ ਜਾਵੇਗਾ। ਪਰ ਤੁਸੀਂ ਖੁਦ ਆ ਕੇ ਮੌਕਾ ਦੇਖਿਆ ਤੁਹਾਨੂੰ ਕਿੱਦਾਂ ਦਾ ਲੱਗਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ? ਦੇਖੋ ਬਾਕੀ ਜਿਹੜਾ ਚੱਲ ਰਿਹਾ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ ਜਿਹੜਾ ਆਹ ਕੱਲ੍ਹ ਹਾਦਸਾ ਹੋਇਆ ਜਾਂ ਜੋ ਵੀ ਨੁਕਸਾਨ ਹੋਇਆ ਇਹ ਸਾਨੂੰ ਇਸ ਚੀਜ਼ ਦਾ ਦੁੱਖ ਲੱਗਾ ਕਿ ਕਿਉਂ ਹੋਇਆ ਕਿ ਅਣਗਹਿਲੀ ਆ ਇਹਨੂੰ ਅੱਜ ਅਸੀਂ ਅਣਦੇਖਿਆ ਕਰਦੇ ਕਿ ਆਉਣ ਵਾਲੇ ਸਮੇਂ 'ਚ ਹੋਰ ਨਾ ਕੰਮ ਮਾੜਾ ਹੋਵੇ ਇਸ ਕਰਕੇ ਅਸੀਂ ਇਹਦੀ ਜਾਂਚ ਕਮੇਟੀ ਬਣਾਵਾਂਗੇ ਇਹਦੇ ਉੱਤੇ ਵੀ ਬੰਦੇ ਹੋਰ ਰਹਿਣਗੇ ਜਿਹੜੇ ਇਹਦੇ ਧਿਆਨ ਰੱਖਣਗੇ। ਸਰ ਜਦੋਂ ਕੋਈ ਠੇਕੇਦਾਰ ਕੰਮ ਕਰਦਾ ਉਦੋਂ ਤੁਸੀਂ ਮਟੀਰੀਅਲ ਚੈੱਕ ਕਰਦੇ ਹੋ ਮਟੀਰੀਅਲ ਕੀ ਵਰਤ ਰਿਹਾ ਜਾਂ ਕਿਸ ਤਰ੍ਹਾਂ? ਟਾਈਲਾਂ ਦਾ ਕੰਮ ਚੱਲ ਰਿਹਾ ਉਦੋਂ ਅਸੀਂ ਚੈੱਕ ਕਰਦੇ ਰਹੇ ਹਾਂ ਇਹ ਲੇਟੈਸਟ ਹੀ ਸ਼ੁਰੂ ਹੋਇਆ ਸੀਗਾ ਜਿਹਦੇ ਵਿੱਚ ਥੋੜ੍ਹੇ ਦਿਨਾਂ ਤੋਂ ਚੱਲ ਰਿਹਾ ਪੱਲਾ ਬੰਨਾਂ ਦਾ ਠੀਕ ਬਣਿਆ ਸਹੀ ਆ ਇੱਥੋਂ ਜਿਹੜਾ ਆਇਆ ਨਾ ਇਹਦੇ ਵਿੱਚ ਕਾਫੀ ਪ੍ਰੋਬਲਮ ਆਈ ਮੈਂ ਆਪ ਖੁਦ ਦੇ ਚੁੱਕਿਆ ਮਾੜਾ ਮਟੀਰੀਅਲ ਲੱਗਾ ਮਾੜਾ ਮਟੀਰੀਅਲ ਇਹ ਤੁਸੀਂ ਮੰਨਦੇ ਆ ਜੀ ਮਾੜਾ ਮੰਨਦੇ ਸਰ ਹੁਣ ਕੀ ਅਖੀਰ ਚ ਇੱਕੋ ਸਵਾਲ ਆ ਕੀ ਕਾਰਵਾਈ ਕਰੋਗੇ? ਅਸੀਂ ਆਪਣੇ ਹਲਕਾ ਇੰਚਾਰਜ ਸਾਹਿਬ ਦੇ ਧਿਆਨ ਵਿੱਚ ਲਿਆਤਾ ਆ ਈਓ ਸਾਹਿਬ ਨੂੰ ਮੈਂ ਸੰਪਰਕ ਕਰ ਰਿਹਾ ਹਾਂ ਜੋ ਵੀ ਜਾਂਚ ਕਮੇਟੀ ਬੈਠੂਗੀ ਜੋ ਫੈਸਲਾ ਹੋਊਗਾ ਤੁਹਾਡੇ ਸਾਹਮਣੇ ਆ ਜਾਏਗਾ। ਜਿਹੜਾ ਅਰੀਆ ਸਕੂਲ ਦੇ ਵਿੱਚ ਜਿਹੜਾ ਬਣ ਰਿਹਾ ਆਪਣਾ ਸਟੇਡੀਅਮ ਬਣ ਰਿਹਾ ਉਹਦੇ ਵਿੱਚ ਲੋਕਾਂ ਦਾ ਕਹਿਣਾ ਕਿ ਉੱਥੇ ਬਹੁਤ ਹੀ ਘਟੀਆ ਜਿਹੜਾ ਮਟੀਰੀਅਲ ਯੂਜ਼ ਹੋ ਰਿਹਾ ਅਤੇ ਉੱਥੇ ਇੱਕ ਕੰਧ ਅਤੇ ਲੈਂਟਰ ਵੀ ਕੱਲ ਡਿੱਗ ਵੀ ਗਿਆ ਦੋ ਦਿਨ ਬਾਅਦ ਡਿੱਗ ਚੁੱਕਾ। ਢੀਆ ਸਾਹਿਬ ਤੁਸੀਂ ਮੈਨੂੰ ਮੈਂ ਦੱਸਿਆ ਇਸ ਸੰਬੰਧੀ ਉਹਨੇ ਮੈਨੂੰ ਜਾਣਕਾਰੀ ਵੀ ਨਹੀਂ ਹੋਈ ਆ ਮੈਂ ਤੁਹਾਨੂੰ ਪੂਰਨ ਤੌਰ 'ਤੇ ਸ਼ਾਇਦ ਹੋਣਾ ਵੀ ਜਿਹੜਾ ਠੇਕੇਦਾਰ ਸੰਬੰਧਿਤ ਠੇਕੇਦਾਰ ਉਸਦੇ ਬਾਅਦ ਉਹ ਦੋ ਜੇਕਰ ਉਹਨੇ ਘਟੀਆ ਮਟੀਰੀਅਲ ਦਾ ਯੂਜ਼ ਕੀਤਾ ਜਾਂ ਕੰਮ ਡਿੱਗਿਆ ਉਹਦੇ ਕੋਲ ਸਖ਼ਤ ਤੋਂ ਸਖ਼ਤ ਕਾਰਵਾਈ ਹੋਊਗੀ। ਕਿਸੇ ਵੀ ਤਰ੍ਹਾਂ ਦਾ ਮਟੀਰੀਅਲ ਵਿੱਚ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਅਤੇ ਮੈਂ ਹੁਣੇ ਹੀ ਤੁਹਾਡੀ ਬੈਠਕ ਤੋਂ ਬਾਅਦ ਉੱਥੇ ਮੌਕਾ ਦੇਖਣ ਚੱਲਿਆ ਕੀ ਗੱਲ ਹੋਈ ਹੈ ਠੇਕੇਦਾਰ ਸਾਹਿਬ ਨੂੰ ਸੱਦਾ ਉੱਥੇ ਠੇਕੇਦਾਰ ਸਾਹਿਬ ਨਹੀਂ ਠੇਕੇਦਾਰ ਇਕੱਲਾ ਕਿਉਂਕਿ ਇਹ ਸਾਲ ਹੋਣ ਦੇ ਲਾਇਕ ਨਹੀਂ ਰਹੇ ਇਹ ਕੰਮ ਦੇਖੋ ਇਹ ਸਟੇਡੀਅਮ ਦਾ ਕੰਮ ਸਰਦਾਰ ਜਗਵੀਰ ਸਿੰਘ ਬਰਾੜ ਜੀ ਨੇ ਬੜੇ ਹਿੰਮਤ ਨਾਲ ਸ਼ੁਰੂ ਕਰਵਾਇਆ ਮਿਹਨਤ ਨਾਲ ਸ਼ੁਰੂ ਕਰਵਾਇਆ ਅਤੇ ਜੇ ਇੱਦਾਂ ਕਰਨਗੇ ਇਹਦੇ ਵਿੱਚ ਸਰਕਾਰ ਦਾ ਅਕਸਰ ਵੀ ਮਾੜਾ ਜਾਂਦਾ ਅਤੇ ਨਗਰ ਕੌਂਸਲ ਦਾ ਵੀ ਅਕਸਰ ਮਾੜਾ ਜਾਂਦਾ ਸਾਡੇ ਪ੍ਰਧਾਨ ਜੀ ਦਾ ਵੀ ਅਕਸਰ ਮਾੜਾ ਇਹ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੁਣੇ ਵੀ ਅਸੀਂ ਮੌਕਾ ਦੇਖ ਕੇ ਇਸਨੂੰ ਚਿੱਠੀਆਂ ਕੱਢਦੇ ਹਾਂ ਇੱਕ ਜਵਾਬ ਲੈਂਦੇ ਹਾਂ ਇਹਦੀ ਇੱਕ ਸਾਡੇ ਐਸ ਓ ਸਾਹਿਬ ਦੇ ਅਗਵਾਈ ਵਿੱਚ ਇੱਕ ਜਾਂਚ ਟੀਮ ਇਕੱਠੇ ਕਰਦੇ ਹਾਂ ਵੀ ਇਹਨੂੰ ਇਹ ਕੀ ਕੀਤਾ ਗਿਆ ਨਾ ਕਿਉਂ ਇਹ ਇਕੱਠਿਆ। ਸਰ ਜਦੋਂ ਕੋਈ ਆਪਾਂ ਠੇਕਾ ਦਿੰਦੇ ਹਾਂ ਉਹ ਮਟੀਰੀਅਲ ਦੀ ਜਾਣ ਲਈ ਅਫਸਰ ਜਾਂਦਾ ਮਟੀਰੀਅਲ ਕਰਨਾ ਜ਼ਰੂਰੀ ਹੋ ਰਿਹਾ? ਬਿਲਕੁਲ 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 ਉਹ ਜਿਹੜਾ ਐਸਟੀਮੇਟ ਬਣਿਆ ਹੁੰਦਾ ਉਹਦੇ ਵਿੱਚ ਇਕੱਲੀ ਚੀਜ਼ ਲਿਖੀ ਹੁੰਦੀ ਆ ਇੰਨਾ ਮਟੀਰੀਅਲ ਪਾਉਣਾ ਇੰਨਾ ਪਾਉਣਾ ਆਹ ਪਾਉਣਾ ਉਹ ਸਭ ਕੁਛ ਲਿਖਿਆ ਹੁੰਦਾ ਉਸ ਸਪੈਸੀਫਿਕੇਸ਼ਨ ਅਨੁਸਾਰ ਹੀ ਠੇਕੇਦਾਰ ਨੇ ਕੰਮ ਕਰਨਾ। ਸਰ ਫਿਰ ਕਿਵੇਂ ਅਣਗਹਿਲੀ ਹੋ ਸਕਦੀ ਹੈ? ਅਣਗਹਿਲੀ ਤੁਸੀਂ ਮੈਨੂੰ ਹੁਣ ਦੱਸਿਆ ਦੇਖੋ ਅਣਗਹਿਲੀ ਲਈ ਤਾਂ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ ਜੇ ਠੇਕੇਦਾਰ ਨੇ ਇੱਦਾਂ ਕੀਤਾ ਵਾ ਹਾਂਜੀ ਉਹਦੇ ਲਈ ਅਸੀਂ ਪਰ ਮੈਨੂੰ ਹੁਣ ਪਤਾ ਲੱਗਾ ਅਸੀਂ ਤੁਹਾਨੂੰ ਕਹਿ ਇਹਦੀ ਪੂਰੀ ਜਾਂਚ ਕਰਦੇ ਹਾਂ ਠੇਕੇਦਾਰ ਨੂੰ ਇਹਦੀ ਪੈਨਲਟੀ ਪਾਵਾਂਗੇ ਠੇਕੇਦਾਰ ਨੂੰ ਸਾਡੇ ਕੋਲ ਉੱਥੇ ਕੰਮ ਵੀ ਵਧੀਆ ਕਰਾਵਾਂਗੇ। ਸਰ ਇੱਕ ਤੁਹਾਨੂੰ ਜਾਣਕਾਰੀ ਮੋੜਦੇ ਰਹੇ ਲੋਕਾਂ ਨੇ ਉੱਥੇ ਦੱਸਿਆ ਕਿ ਉੱਥੇ ਜਿਹੜੀ ਲੇਬਰ ਲੱਗੀ ਆ ਉਹ ਵੀ ਕੰਧ ਦੇ ਥੱਲੇ ਆ ਚੱਲੀ ਸੀ ਕੋਈ ਜਾਨੀ ਨੁਕਸਾਨ ਨਹੀਂ? ਚਲੋ ਵਾਹਿਗੁਰੂ ਜੀ ਕਿਰਪਾ ਨਾਲ ਜਾਨੀ ਨੁਕਸਾਨ ਨਹੀਂ ਹੋਇਆ ਬਚਾਅ ਹੋ ਗਿਆ। ਹਾਂਜੀ ਸਰ ਇਹ ਠੇਕਾ ਤੁਹਾਨੂੰ ਕਿਵੇਂ ਦਾ ਠੇਕੇ ਬਾਰੇ ਮੈਂ ਨਹੀਂ ਮੈਨੂੰ ਅਬਾਊ 30 lakhs ਹੈਗਾ ਅਬਾਊ 30 lakhs ਹੈਗਾ ਠੇਕੇਦਾਰ ਕੌਣ ਸਰ? ਠੇਕੇਦਾਰ ਜੀ ਪ੍ਰਦੀਪ ਕੁਮਾਰ ਠੇਕੇਦਾਰ ਹੈ। ਹਾਂਜੀ ਉਸ ਕੰਪਲੇਟਾਂ ਅੱਗੇ ਵੀ ਆਈਆਂ ਜੀ? ਉਹ ਜਿਹੜੀਆਂ ਕੰਪਲੇਟਾਂ ਅੱਗੇ ਵੀ ਆਈਆਂ ਅੱਗੇ ਉਹਦਾ ਅਸੀਂ ਮੌਕੇ ਜਾ ਕੇ ਸਹੀ ਕਰਾ ਕੇ ਆਏ ਹਾਂ। ਅਤੇ ਸਰ ਕੀ ਭਰੋਸਾ ਦਿੰਦੇ ਹੋ? ਭਰੋਸਾ ਇਹ ਦਿੰਦਾ ਵੀ ਮੈਂ ਵਧੀਆ ਕੰਮ ਹੋਊਗਾ ਏ ਕਲਾਸ ਕੰਮ ਹੋਊਗਾ ਇਹਦੀ ਜਾਂਚ ਕੀਤੀ ਜਾਊਗੀ ਠੇਕੇਦਾਰ ਨੂੰ ਪੂਰੀ ਤਰ੍ਹਾਂ ਇਹਨਾਂ ਨੂੰ ਇਨਵੋਲਵ ਕਰਕੇ ਇਹਨੂੰ ਵਿੱਚ ਇਹਦੀ ਇਹਨੂੰ ਪੈਨਲਟੀ ਪਾਈ ਜਾਊਗੀ ਇਹਨੂੰ ਠੇਕੇਦਾਰ ਨੂੰ ਇਹ ਦੱਸਿਆ ਜਾਊਗਾ ਵੀ ਨਗਰ ਕੌਂਸਲ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਨ। ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਅਨੀਤਾ ਐਰੀ ਜੀ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਾਣਕਾਰੀ ਲੈਂਦੇ ਹਾਂ। ਸਰ ਸਵਾਗਤ ਹੈ ਤੁਹਾਡਾ ਜੀ। ਥੈਂਕ ਯੂ ਜੀ। ਥੈਂਕ ਯੂ ਡੀਵੀ ਸਰ। ਸਰ
नगर कौंसल के प्रधान हो तुहाडे तो पहले कुछ काम होए आ बहुत अणगहलियां वरती गई जो मटीरियल दे समझ लो ज अफसरशाही या ठेकेदार की मिली भगत नाल काम ठीक नहीं हुए जो लोगों का कहना ठीक है सर बिल्कुल तुहाडी गल सही है जी क्योंकि पहला चलो काम तो काफ़ी होए शहर के असल किसी ने मटीरियल वाल ध्यान नहीं दिता जरा कि बहुत जरूरी है मटीरियल वाल मटीरियल देखना चाहिए एक्चुअली की है कि ठेकेदार जोड़े है उन्होंने भी पता नहीं है नीचे काम की होंगे पाया कोई ठेकेदार तो काम तो आते नहीं काम करते हैं जो अपने लेबर है वो काम करती है अपने तरीके ने जो मटीरियल पाई जाती है साड़ी कोशिश है भी असी ना एक बनावे कमेटी बनावे यदि कमेटी बना के तो एक बंदा लावे स्पैशली ये उपर जो सुपरवाइजर लगेगा जो कि मटीरियल चेक कराया करूँगा हरेक काम से जाके एक सर ताज़ा मसला अभी देख रहे हैं ताज़ा मसला जो स्टेडियम बनया आरिया स्कूल की ग्राउंड के एक लेंटर के नाल एक कंध पूरी की पूरी दो दिन बाद ही डिप हुई है मेरे भी टिंगा साहब किसी ने ध्यान लिया गल ये एक्चुअली होया कि मैं इतने मौके पर जाके देखा नहीं हले भी किस वजह करके कंध जी डिगी है तो जो भी जिसकी भी नलैकी है अणगहली जी भी है यदि ठेकेदार की है या किसी की भी अणगहली है ये ईओ साहब को कहेंगे यदि जांच करा जांच करा के जेड़ा बंदा भी दोषी होया चाहे वह ठेकेदार है चाहे वह लेबर क्लास है चाहे कोई भी है जेड़ा बंदा भी दोषी होया उसके खिलाफ जो बनती कार्रवाई है वो की जाएगी उन बख्शा नहीं जाएगा हूँ सर लोगों का कहना कि जो मटीरियल है उत्थे बहुत घटिया वर्त हो रहा मटीरियल का मैं तुम्हें अगे दसता जी मटीरियल का मैं तुम्हें पहला दसता कि मटीरियल चैकिंग ही असी सुपरवाइजर जोड़े है वो नियुक्त करा चाहे वह जिस तरह मर्जी करके लाइए नियुक्ति उन्होंने करिए सुपरवाइजर जोड़ा वो चैक कराया करेगा हरेक मटीरियल हरेक काम जो शहर का है सुपरवाइजर चैक कराया करेगा और सुपरवाइजर सानू रिपोर्ट दिया करेगा वो रिपोर्ट के आधार से अगर काम चलेगा मेन गल तो यह है ना कि आप चीज़ में रोकी चीज़ होने ना दे जिहड़ी चीज़ अज कल हुई है आप उस चीज़ में होना दे मटीरियल खरा हो ठेकेदार ताड़ना की हो क्यों मतलब ये चीज़ा अपने इतने मुल्क के वापरदियाँ सर की एक्शन लाओगे तुम एक्शन मैं दस्या तुहानू जी एक्शन यह है भी ये बारे ईओ साहब को लिखा जाऊगा उन्होंने ईओ साहब को कहेंगे भी जो जिहड़ा भी ठेकेदार है पहला तो उन्होंने तलब कर उत्थे दफ्तर तलब कर उतो लिखती वह जवाब लैन भी किस की गलती किस करके होया फिर अपना जरा अपना पैनल बैठ के देखेगा भी कि गलती सी देख के जो उत्ते बनती कार्रवाई है वह करने लिखे साढ़े नाल नवनीत नीता जी जिन्होंने दसिया कि जोड़े भी लेंटर डिगया या कंध डिगी है इनकुआरी पूरी कराई जाएगी ठेकेदार बारे पूछा जाएगा ताकि आने वाले टाइम के इदा का होर कोई कांड ना हो सके कैमरा परसन सुमित धिंगड़ा के नाल शशील धिंगड़ा एकता लहर न्यूज़ नकोदर।